ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵੀਰ ਜੀ ਮੈਂ ਨਾ ਡਾਕਟਰ ਪ੍ਰਗਟ ਸਿੰਘ ਬੋਲਦਾ ਲੋਪੋਕਿਆਂ ਤੋਂ। ਹਾਂਜੀ ਤੇ ਮੈਂ ਕਿਹਾ ਤੁਹਾਨੂੰ ਨਾ ਪਾਊਡਰ ਦਿੱਤਾ ਸੀ ਆਪਾਂ ਇੱਕ ਖੰਘ ਵਾਸਤੇ। ਹਾਂਜੀ ਹਾਂਜੀ ਤੋ ਵੀਰ ਇੱਕ ਆਇਆ ਮੇਰੇ ਕੋਲ ਤੇ ਇਹਨਾਂ ਨੂੰ ਵੀ ਖਾਂਸੀ ਦੀ ਪ੍ਰੋਬਲਮ ਕਾਫੀ, ਤੇ ਤੁਸੀਂ ਆਪਣੇ ਬਾਰੇ ਜਰਾ ਕੁ ਦੱਸਿਓ। ਇਹ ਸੁਣਦੇ ਆ ਕਿ ਤੁਹਾਨੂੰ ਖਾਂਸੀ ਕਿੰਨੀ ਕੁ ਪੁਰਾਣੀ ਸੀ, ਕਿੰਨੀ ਕੁ ਦਵਾਈ ਤੁਸੀਂ ਖਾਧੀ ਸੀ? ਦਵਾਈ ਮੈਂ ਖਾਧੀ ਕੋਈ ਲਗਾਤਾਰ ਮਹੀਨਾ ਕੁ ਬਾਹਰੋਂ ਇੰਜੈਕਸ਼ਨ ਵੀ ਕਰਾਏ। ਬਾਹਰੋਂ ਦਵਾਈ ਖਾਧੀ 1 ਮਹੀਨਾ ਲਗਾਤਾਰ, ਇੰਜੈਕਸ਼ਨ ਵੀ ਲਵਾਏ ਸੀ ਇੰਜੈਕਸ਼ਨ ਵੀ ਲਵਾਏ। ਤੇ ਪੀਣ ਵਾਲੀਆਂ ਤੁਸੀਂ ਦੱਸਿਆ ਪੀਤੀਆਂ ਦਵਾਈਆਂ? ਪੀਣ ਵਾਲੀਆਂ ਮੈਂ 3 ਜਾਂ 4 ਸ਼ੀਸ਼ੀਆਂ, 3 ਸ਼ੀਸ਼ੀਆਂ ਪੀਤੀਆਂ। 3 ਸ਼ੀਸ਼ੀਆਂ ਪੀਣ ਵਾਲੀਆਂ, ਇੰਜੈਕਸ਼ਨ ਲਵਾਏ ਤੇ 1 ਮਹੀਨਾ ਬਾਹਰੋਂ ਦਵਾਈ ਤੁਸੀਂ ਖਾਧੀ ਸੀ ਖਾਂਸੀ ਵਾਸਤੇ, ਹੈ ਨਾ? ਹਾਂਜੀ ਹਾਂਜੀ ਤੇ ਆਪਾਂ ਜਿਹੜਾ ਤੁਹਾਨੂੰ ਪਾਊਡਰ ਦਿੱਤਾ ਸੀ ਪਹਿਲਾਂ ਤੁਸੀਂ 3 ਦਿਨ ਦਾ ਖੜਿਆ ਸੀ ਸ਼ਾਇਦ, ਹੈ ਨਾ? 3 ਕੁ ਦਿਨ ਦਾ। ਹਾਂਜੀ ਹਾਂਜੀ 3 ਦਿਨਾਂ ਦੇ ਖੜੇ 3 ਦਿਨ ਦਾ ਖੜਿਆ ਸ਼ਾਇਦ ਨਾਲ। ਫਿਰ ਤੁਹਾਨੂੰ ਉਹਦੇ ਨਾਲ 3 ਦਿਨਾਂ 'ਚ ਕਿੰਨਾ ਕੁ ਆਰਾਮ ਲੱਗਾ ਸੀ? ਤੁਹਾਨੂੰ ਮੈਂ ਦੱਸ ਕੇ ਗਿਆ, ਤੁਸੀਂ ਕਿਹਾ ਕਿ 50% ਮੈਂ ਨਹੀਂ, ਮੈਨੂੰ ਤਾਂ 80% ਆ। 80% ਸੀ 3 ਦਿਨ ਦੇ ਵਿੱਚ। 3 ਦਿਨ ਤੇ ਬਾਅਦ 'ਚ ਫਿਰ ਤੁਸੀਂ ਖੜਿਆ 5 ਕੁ ਦਿਨ ਦਾ, ਬਾਅਦ ਹੈ 'ਚ ਨਾ? ਜਿਹੜਾ ਮੈਂ ਖੜਿਆ ਉਹ ਤਾਂ ਸਾਨੂੰ ਖਾਧਾ ਹੀ ਨਹੀਂ, 2 ਦਿਨ ਖਾਧਾ, ਲੋੜ ਹੀ ਨਹੀਂ ਪਈ, ਅਜੇ ਵੀ ਘਰੇ ਪਿਆ। ਅੱਛਾ, ਫਿਰ ਟੋਟਲ ਤੁਸੀਂ 5 ਦਿਨ ਹੀ ਖਾਧਾ? 5 ਦਿਨ ਖਾਧਾ ਟੋਟਲ। ਟੋਟਲ 5 ਦਿਨ ਖਾ ਕੇ ਤੇ ਫਿਰ 5 ਦਿਨ ਦੇ ਵਿੱਚ 1 ਮਹੀਨਾ ਪੁਰਾਣੀ ਜਿਹੜੀ ਖਾਂਸੀ ਸੀ ਉਹ ਠੀਕ ਹੋ ਗਈ? ਮੈਂ ਜੇ ਪਰਸੋਂ ਹੋ ਕੇ ਗਿਆ ਤੁਹਾਡੇ ਕੋਲ। ਹਾਂ, ਪਰਸੋਂ ਤੁਸੀਂ ਹੋ ਕੇ ਗਏ ਹੋ। ਪਰਸੋਂ ਹੋ ਕੇ ਗਿਆ ਜਦੋਂ ਮੈਂ ਘਰਦਿਆਂ ਵਾਸਤੇ ਲੈਣ ਆਇਆ ਠੀਕ ਹੈ ਠੀਕ ਹੈ। ਪੂਰਾ ਕੇ ਮੈਨੂੰ 2 ਦਿਨ ਮੈਂ ਟੀਕੇ ਵੀ ਲਵਾਏ, ਇੰਜੈਕਸ਼ਨ ਲਵਾਏ ਆ। ਕਹਿੰਦਾ ਮਤਲਬ ਕਿ ਤੁਸੀਂ 5 ਦਿਨ 'ਚ ਠੀਕ ਹੋ ਗਏ ਹੋ? ਹਾਂਜੀ ਹਾਂਜੀ ਤੇ 1 ਮਹੀਨਾ ਤੁਹਾਡੀ ਪੁਰਾਣੀ ਖਾਂਸੀ ਸੀ, ਹੈ ਨਾ? ਹਾਂਜੀ। ਤੇ ਤੁਸੀਂ ਖਾਂਸੀ ਜਿਹੜੀ ਪਹਿਲਾਂ ਸਾਡੇ ਤੋਂ ਪਹਿਲਾਂ ਦਵਾਈ ਜਿਹੜੀ ਖਾਧੀ ਉਹਦੇ ਵਿੱਚ ਤੁਸੀਂ ਇੰਜੈਕਸ਼ਨ ਵੀ ਲਵਾਏ, ਪੀਣ ਵਾਲੀਆਂ ਸ਼ੀਸ਼ੀਆਂ ਵੀ ਪੀਤੀਆਂ, ਕੈਪਸੂਲ ਸਾਰਾ ਕੁਛ ਖਾਧਾ, ਪਰ ਆਰਾਮ ਨਹੀਂ ਆਇਆ। ਨਹੀਂ ਹੈ ਤੇ ਇਹ ਪਾਊਡਰ ਦੇ ਨਾਲ ਤੁਸੀਂ ਸਿਰਫ 5 ਦਿਨ 'ਚ ਠੀਕ ਹੋ ਗਏ? ਹਾਂਜੀ ਹਾਂਜੀ ਠੀਕ ਹੈ ਵੀਰ ਜੀ। ਚਲੋ ਇਹੀ ਮੈਂ ਨਾ ਵੀਰ ਆਇਆ ਤੇ ਮੈਂ ਇਹ ਵੀ ਵਾਹਵਾ ਪਰੇਸ਼ਾਨ, ਤੇ ਮੈਂ ਕਿਹਾ ਤੁਹਾਨੂੰ ਕੋਈ ਦਵਾਈ ਵਧੀਆ ਦਿੰਦੇ ਆ, ਤਾਂ ਤੁਹਾਡੇ ਨਾਲ ਗੱਲ ਕੀਤੀ ਹੈ। ਨਹੀਂ ਮੈਂ ਤਾਂ ਤੁਹਾਨੂੰ ਬੜਾ ਅੰਗਰੇਜ਼ੀ ਲੈਣਾ ਹੁੰਦਾ, ਮੈਂ ਤਾਂ ਤੁਹਾਨੂੰ ਕਿਹਾ ਕਿ ਤੁਸੀਂ ਆਪਣੀ ਮਰਜ਼ੀ ਕਰੋ। ਆਪਣੀ ਮਰਜ਼ੀ ਕਰੋ। ਤੁਸੀਂ ਅੰਗਰੇਜ਼ੀ ਕਬੇਲਾ ਖੜਦੇ ਹੋ, ਤੁਸੀਂ ਮੈਨੂੰ ਕਦੀ ਦੇਸੀ ਮੈਂ ਤੁਹਾਨੂੰ ਦੇਣ ਵੀ ਲੱਗਦਾ, ਤੁਸੀਂ ਕਿਹਾ ਮੈਨੂੰ ਅੰਗਰੇਜ਼ੀ ਦਿਆ ਕਰੋ। ਤੇ ਹੁਣ ਮੈਂ ਡਾਕਟਰ ਦੇਣਾ ਤੁਹਾਨੂੰ। ਹੁਣ ਤੁਸੀਂ ਆਪ ਕਿਹਾ ਸੀ ਕਿ ਮੈਨੂੰ ਜਿਹੜੀ ਮਰਜ਼ੀ ਦਵਾਈ ਦਿਓ, ਮੈਨੂੰ ਠੀਕ ਕਰੋ ਪਹਿਲਾਂ। ਹਾਂ ਨਹੀਂ ਮੈਂ ਇਹ ਕਿਹਾ ਕਿ ਤੁਸੀਂ ਆਪਣੀ ਮਰਜ਼ੀ ਕਰੋ। ਹਾਂ ਚਲੋ, ਹੁਣ ਤੁਹਾਡਾ ਵਿਸ਼ਵਾਸ ਵੀ ਵੱਧ ਗਿਆ ਆਯੁਰਵੇਦ ਦਵਾਈ। ਬਹੁਤ ਬੜਾ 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 ਬੜਾ। ਠੀਕ ਹੈ ਵੀਰ ਜੀ, ਬਹੁਤ ਬਹੁਤ ਸ਼ੁਕਰੀਆ। ਓਕੇ। ਓਕੇ।